ਸਤਿ ਸ਼੍ਰੀ ਅਕਾਲ। ਵਰਲਡ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਸੰਯੁਕਤ ਰਾਸ਼ਟਰ ਸੁਰੱਖਿਆ ਪਰਿਸ਼ਦ ਨੇ ਗਾਜ਼ਾ ਦੇ ਵਿੱਚ ਜੰਗ ਰੋਕਣ ਦੇ ਪ੍ਰਸਤਾਵ ਨੂੰ ਦਿੱਤੀ ਮਨਜ਼ੂਰੀ। ਅਮਰੀਕਾ, ਬ੍ਰਿਟੇਨ ਤੇ ਰੂਸ ਨੇ ਵੋਟਿੰਗ ਤੋਂ ਬਣਾਈ ਦੂਰੀ। ਪੁਤਿਨ ਦੇ ਵੱਲੋਂ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਮੀਡੀਆ ਕਵਰੇਜ ਸੰਬੰਧੀ ਨਵੀਆਂ ਰੋਕਾਂ ਲਾਗੂ। ਰਜਿਸਟਰਡ ਮੀਡੀਆ ਅਦਾਰਿਆਂ ਦੇ ਵਿੱਚ ਨਿਯੁਕਤ ਪੱਤਰਕਾਰਾਂ ਨੂੰ ਹੀ ਚੋਣ ਕਮਿਸ਼ਨ ਦੀਆਂ ਮੀਟਿੰਗਾਂ ਦੀ ਕਵਰੇਜ ਕਰਨ ਦੀ ਦਿੱਤੀ ਜਾਵੇਗੀ ਇਜਾਜ਼ਤ। ਬ੍ਰਿਟੇਨ ਦੇ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਨੂੰ ਸੁਪਰੀਮ ਕੋਰਟ ਨੇ ਦਿੱਤਾ ਝਟਕਾ। ਸ਼ਰਨਾਰਥੀਆਂ ਨੂੰ ਰਵਾਂਡਾ ਭੇਜਣ ਦੀ ਨੀਤੀ ਨੂੰ ਦੱਸਿਆ ਗੈਰ ਕਾਨੂੰਨੀ। ਤੇ ਹੁਣ ਖਬਰਾਂ ਵਿਸਤਾਰ ਦੇ ਨਾਲ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਰਾਸ਼ਟਰਪਤੀ ਚੋਣਾਂ ਨੂੰ ਕੰਟਰੋਲ ਕਰਨ ਵਾਲੇ ਕਾਨੂੰਨ ਦੇ ਵਿੱਚ ਬਦਲਾਅ ਨੂੰ ਮਨਜ਼ੂਰੀ ਦਿੰਦੇ ਹੋਏ ਮੀਡੀਆ ਕਵਰੇਜ ਉੱਤੇ ਨਵੀਆਂ ਰੋਕਾਂ ਲਾ ਦਿੱਤੀਆਂ ਨੇ। ਸਥਾਨਕ ਨਿਊਜ਼ ਏਜੰਸੀ ਨੇ ਇਹ ਜਾਣਕਾਰੀ ਦਿੱਤੀ ਹੈ। ਇਨ੍ਹਾਂ ਪਾਬੰਦੀਆਂ ਤਹਿਤ ਆਜ਼ਾਦ ਪੱਤਰਕਾਰਾਂ ਨੂੰ ਛੱਡ ਕੇ ਸਿਰਫ ਰਜਿਸਟਰਡ ਮੀਡੀਆ ਅਦਾਰਿਆਂ ਦੇ ਵਿੱਚ ਠੇਕੇ ਉੱਤੇ ਨਿਯੁਕਤ ਪੱਤਰਕਾਰਾਂ ਨੂੰ ਹੀ ਚੋਣ ਕਮਿਸ਼ਨ ਦੀਆਂ ਮੀਟਿੰਗਾਂ ਦੀ ਕਵਰੇਜ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਅਜਿਹੀ ਸੰਭਾਵਨਾ ਹੈ ਕਿ ਪਿਛਲੇ 24 ਸਾਲਾਂ ਤੋਂ ਰੂਸ ਉੱਤੇ ਰਾਜ ਕਰ ਰਹੇ ਪੁਤਿਨ ਰਾਸ਼ਟਰਪਤੀ ਵਜੋਂ ਐਤਕੀ 6ਵੀਂ ਵਾਰ ਚੋਣ ਲੜ ਸਕਦੇ ਨੇ। ਹਾਲਾਂਕਿ ਪੁਤਿਨ ਨੇ ਅਜੇ ਤੱਕ ਇਹ ਐਲਾਨ ਨਹੀਂ ਕੀਤਾ ਕਿ ਉਹ ਚੋਣ ਲੜਨਗੇ ਜਾਂ ਨਹੀਂ। ਬ੍ਰਿਟੇਨ ਦੀ ਸੁਪਰੀਮ ਕੋਰਟ ਨੇ ਪ੍ਰਵਾਸੀਆਂ ਦੇ ਲਈ ਸਰਕਾਰ ਦੀ ਵਿਵਾਦਤ ਰਵਾਂਡਾ ਨੀਤੀ ਨੂੰ ਗੈਰ ਕਾਨੂੰਨੀ ਕਰਾਰ ਦਿੰਦੇ ਹੋਏ ਰੱਦ ਕਰ ਦਿੱਤਾ। ਇਸ ਫੈਸਲੇ ਨੂੰ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਲਈ ਵੱਡਾ ਸਿਆਸੀ ਝਟਕਾ ਮੰਨਿਆ ਜਾ ਰਿਹਾ ਹੈ। ਅਦਾਲਤ ਦਾ ਫੈਸਲਾ ਲੰਮੇ ਸਮੇਂ ਤੋਂ ਚੱਲ ਰਹੇ ਵਿਵਾਦ ਦੀ ਤਾਜ਼ਾ ਘਟਨਾ ਹੈ, ਜੋ ਪਿਛਲੇ ਸਾਲ ਅਪ੍ਰੈਲ ਦੇ ਵਿੱਚ ਸ਼ੁਰੂ ਹੋਈ ਸੀ, ਜਦੋਂ ਤਤਕਾਲੀ ਪ੍ਰਧਾਨ ਮੰਤਰੀ ਬੋਰਿਸ ਜੌਨਸਨ ਦੀ ਸਰਕਾਰ ਨੇ ਰਵਾਂਡਾ ਨੀਤੀ ਉੱਤੇ ਹਸਤਾਖਰ ਕੀਤੇ ਸਨ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਸ਼ਰਨ ਦੇ ਲਈ ਸ਼ਰਨਾਰਥੀਆਂ ਦੀਆਂ ਅਰਜ਼ੀਆਂ ਉੱਤੇ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਰਵਾਂਡਾ ਭੇਜਣ ਦੀ ਨੀਤੀ ਅਸਵੀਕਾਰਨਯੋਗ ਹੈ। In 2021, the UK government criticised the Rwandan government for extrajudicial killings, deaths in custody, enforced disappearances and torture. There are also concerns about media and political freedom in Rwanda. Since Rwanda has ratified many international human rights conventions, this evidence raises questions as to its compliance with its international obligations. It's also relevant to the question whether the Rwandan courts can be expected to act independently of the Rwandan government when deciding appeals against the Rwandan government's decisions on asylum claims. In the light of the evidence which I have summarised, the Court of Appeal concluded that there were such grounds. We are unanimously of the view that they were entitled to reach that conclusion. Indeed, having been taken through the evidence ourselves, we agree with their conclusion. We accept the Home Secretary's submission that the Rwandan government entered into the agreement in good faith, and that the capacity of the Rwandan system to produce accurate and fair decisions can and will be built up. Nevertheless, asking ourselves whether there were substantial grounds for believing that a real risk of refoulement existed at the relevant time, we have concluded that there were. The changes needed to eliminate the risk of refoulement may be delivered in the future, but they have not been shown to be in place now. The Home Secretary's appeal is therefore dismissed. ਬ੍ਰਿਟੇਨ ਦੇ ਵਿੱਚ ਹਾਲ ਹੀ ਦੇ ਵਿੱਚ ਗ੍ਰਹਿ ਮੰਤਰੀ ਦੇ ਅਹੁਦੇ ਤੋਂ ਹਟਾਈ ਗਈ ਭਾਰਤੀ ਮੂਲ ਦੀ ਸੁਏਲਾ ਬ੍ਰੈਵਰਮੈਨ ਨੇ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਨੂੰ 1300 ਸ਼ਬਦਾਂ ਦਾ ਪੱਤਰ ਲਿਖਿਆ ਹੈ। ਇਸ ਦੇ ਵਿੱਚ ਉਹਨਾਂ ਨੇ ਸੁਨਕ ਉੱਤੇ ਧੋਖਾਧੜੀ ਦਾ ਦੋਸ਼ ਲਾਇਆ।
ਅਹੁਦੇ ਤੋਂ ਹਟਾਏ ਜਾਣ ਤੋਂ ਬਾਅਦ ਸੋਇਲਾ ਨੇ ਲਿਖਿਆ ਹੈ ਕਿ ਸੁਨਕ ਲਗਾਤਾਰ ਆਪਣੀਆਂ ਨੀਤੀਆਂ ਅਤੇ ਵਾਅਦਿਆਂ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਿਹਾ ਹੈ। ਆਪਣੀ ਚਿੱਠੀ ਦੇ ਵਿੱਚ ਸੋਇਲਾ ਨੇ ਅੱਗੇ ਲਿਖਿਆ ਹੈ ਕਿ ਸੁਨਕ ਸਪਸ਼ਟ ਤੌਰ ਉਤੇ ਕਈ ਨੀਤੀਆਂ ਉਤੇ ਆਪਣੇ ਵਾਅਦੇ ਨਿਭਾਉਣ ਵਿੱਚ ਅਸਫਲ ਹੈ। ਜਾਂ ਤਾਂ ਉਹ ਇਹਨਾਂ ਵਾਅਦਿਆਂ ਨੂੰ ਨਿਭਾਉਣ ਦੇ ਵਿੱਚ ਅਸਮਰਥ ਹੈ ਜਾਂ ਹੁਣ ਮੈਨੂੰ ਲੱਗਦਾ ਹੈ ਕਿ ਉਹ ਕਦੇ ਵੀ ਇਹਨਾਂ ਵਾਅਦਿਆਂ ਨੂੰ ਪੂਰਾ ਨਹੀਂ ਕਰਨਾ ਚਾਹੁੰਦਾ ਸੀ। ਲੰਡਨ ਦੇ ਵਿੱਚ ਫਲਸਤੀਨ ਦੇ ਸਮਰਥਨ ਵਿੱਚ ਹੋਣ ਵਾਲੀਆਂ ਰੈਲੀਆਂ ਉਤੇ ਰੋਕਾਂ ਨਾ ਲਗਾਉਣ ਉਤੇ ਸੋਇਲਾ ਨੇ ਕਿਹਾ ਹੈ ਕਿ ਇਹ ਇਸ ਗੱਲ ਦਾ ਸਬੂਤ ਹੈ ਕਿ ਸੁਨਕ ਕਈ ਮੁੱਦਿਆਂ ਉਤੇ ਅਨਿਸ਼ਚਿਤ ਅਤੇ ਕਮਜ਼ੋਰ ਹੈ। ਉਸ ਦੇ ਵਿੱਚ ਉਹ ਗੁਣ ਨਹੀਂ ਹਨ ਜੋ ਦੇਸ਼ ਦੇ ਨੇਤਾ ਲਈ ਜ਼ਰੂਰੀ ਨੇ। ਸੰਯੁਕਤ ਰਾਸ਼ਟਰ ਸੁਰੱਖਿਆ ਪਰਿਸ਼ਦ ਨੇ ਗਾਜ਼ਾ ਦੇ ਵਿੱਚ ਇਜ਼ਰਾਈਲ ਦੇ ਜ਼ਮੀਨੀ ਅਤੇ ਹਵਾਈ ਹਮਲਿਆਂ ਦੌਰਾਨ ਫਲਸਤੀਨੀ ਨਾਗਰਿਕਾਂ ਦੀਆਂ ਵੱਧ ਰਹੀਆਂ ਮੁਸ਼ਕਲਾਂ ਨੂੰ ਘੱਟ ਕਰਨ ਲਈ ਤੁਰੰਤ ਜੰਗਬੰਦੀ ਦੀ ਮੰਗ ਕਰਨ ਵਾਲੇ ਇੱਕ ਮਤੇ ਨੂੰ ਮਨਜ਼ੂਰੀ ਦਿੱਤੀ ਹੈ। 15 ਮੈਂਬਰੀ ਸੁਰੱਖਿਆ ਪਰਿਸ਼ਦ ਦੇ ਵਿੱਚ ਇਸ ਪ੍ਰਸਤਾਵ ਦੇ ਪੱਖ ਦੇ ਵਿੱਚ 12 ਵੋਟਾਂ ਪਈਆਂ। ਅਮਰੀਕਾ, ਬ੍ਰਿਟੇਨ ਅਤੇ ਰੂਸ ਵੋਟਿੰਗ ਤੋਂ ਦੂਰ ਰਹੇ। ਸੰਯੁਕਤ ਰਾਸ਼ਟਰ ਦੇ ਵਿੱਚ ਮਾਲਟਾ ਦੀ ਰਾਜਦੂਤ ਵੈਨੇਸਾ ਫਰੇਜ਼ੀਅਰ ਨੇ ਕਿਹਾ ਹੈ ਕਿ ਅੱਜ ਅਸੀਂ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ। ਅਸੀਂ ਨਾਗਰਿਕਾਂ ਦੀ ਸੁਰੱਖਿਆ ਅਤੇ ਹਥਿਆਰਬੰਦ ਸੰਘਰਸ਼ਾਂ ਦੇ ਵਿੱਚ ਬੇਕਸੂਰ ਜਾਨਾਂ ਬਚਾਉਣ ਲਈ ਹਮੇਸ਼ਾ ਵਚਨਬੱਧ ਰਹਾਂਗੇ। The humanitarian crisis which continues to unfold in Gaza ever since the horrific terror attacks of 7th October is deeply troubling. On that day, children were killed and taken hostage. Since then, over 4,600 are reported to have been killed in Gaza. Around 1,500 are considered as missing. Many are likely trapped underneath the rubble. The lives of newborn babies and premature babies at Al-Shifa Hospital are in grave and imminent danger. Countless civilians are now suffering the scourge of hostilities and all the devastating consequences that armed conflict brings with it. Over 1 million people are displaced. More than half of them are children. Last week, the Secretary General stated, and I quote, "Gaza is becoming a graveyard for children," end quote. This stark warning must not go unheeded. On this occasion, we also pay tribute to all UN staff on the ground for their heroic efforts and remember those who have paid the ultimate price. President, this draft resolution we have in front of us today seeks to offer hope in this dark hour. It aims to ensure a respite from the current nightmare in Gaza and give hope to the families of all victims. It focuses in particular on the plight of children trapped in the war enclave and of those being held hostage. Over the past week, we have held extensive consultations with Council members, interested parties, countries in the region, and humanitarian organizations. We did this in an effort to achieve a balanced and operational text that can address one part of the current crisis, the immediate needs of the affected children. ਗਾਜ਼ਾ ਪੱਟੀ ਉਤੇ 7 ਅਕਤੂਬਰ ਤੋਂ ਸ਼ੁਰੂ ਹੋਏ ਸੰਘਰਸ਼ ਤੋਂ ਬਾਅਦ ਤੋਂ ਇਜ਼ਰਾਈਲੀ ਹਮਲਿਆਂ ਵਿੱਚ ਮਾਰੇ ਗਏ ਫਲਸਤੀਨੀਆਂ ਦੀ ਗਿਣਤੀ 11,180 ਤੱਕ ਪਹੁੰਚ ਚੁੱਕੀ ਹੈ। ਗਾਜ਼ਾ ਸਰਕਾਰ ਦੇ ਮੀਡੀਆ ਦਫ਼ਤਰ ਦੇ ਹਵਾਲੇ ਤੋਂ ਦੱਸਿਆ ਗਿਆ ਹੈ ਕਿ ਕੁੱਲ ਮੌਤਾਂ ਵਿੱਚੋਂ 4,609 ਤਾਂ ਬੱਚੇ ਨੇ ਅਤੇ 3,100 ਔਰਤਾਂ ਸਨ, ਜਦੋਂ ਕਿ 28,000 ਤੋਂ ਵੱਧ ਹੋਰ ਲੋਕ ਜ਼ਖਮੀ ਹੋਏ ਨੇ। ਕਈ ਬੇਕਸੂਰ ਅਤੇ ਮਾਸੂਮ ਜਾਨਾਂ ਗਵਾਉਣ ਤੋਂ ਬਾਅਦ ਵੀ ਇਹ ਜੰਗ ਰੁਕਣ ਦਾ ਨਾਮ ਨਹੀਂ ਲੈ ਰਹੀ। ਯੂਨਾਈਟਿਡ ਨੇਸ਼ਨਸ ਦੇ ਵੱਲੋਂ ਬਾਰ-ਬਾਰ ਇਸ ਜੰਗ ਨੂੰ ਰੋਕਣ ਦੀ ਅਪੀਲ ਕੀਤੀ ਜਾ ਰਹੀ ਹੈ। ਅੱਜ ਇੱਕ ਵਾਰ ਫਿਰ ਯੂਨਾਈਟਿਡ ਨੇਸ਼ਨਸ ਦੇ ਵੱਲੋਂ ਜਾਰੀ ਬਿਆਨ ਦੇ ਵਿੱਚ ਯੁੱਧ ਕਰਨ ਵਾਲੀਆਂ ਧਿਰਾਂ ਨੂੰ ਅੰਤਰਰਾਸ਼ਟਰੀ ਮਾਨਵਤਾਵਾਦੀ ਕਾਨੂੰਨ ਦਾ ਸਤਿਕਾਰ ਕਰਨ ਦੀ ਗੱਲ ਆਖੀ ਗਈ ਹੈ ਅਤੇ ਲੜਾਈ ਬੰਦ ਕਰਨ ਦੀ ਅਪੀਲ ਕੀਤੀ ਗਈ। First of all, to facilitate the agency's efforts to bring in a continuous flow of aid convoys safely. The key word here is continuous. Aid needs to be reliable on the day, on the next day, on the next week. People need to know that there will be aid coming tomorrow or the next day. They need to know that they have time to consume these supplies because more is coming at the next moment. Number two, crucial for the logistics, is to open additional crossing points for aid and commercial trucks
to enter into Gaza, including Kerem Shalom from Israel. Next, allow the United Nations and other humanitarian organizations access to fuel. Now, you've heard a lot about the need for fuel. I believe Philippe Lazzarini has also issued a quote. This is bedrock, of course. Enable humanitarian organizations to deliver aid throughout Gaza without impediment or interference. I haven't witnessed in my many, many decades of dealing with war an occasion on which so much attention is being paid to the requirements of international humanitarian law, otherwise called the rules of war. One of them is to allow people to go where they decide to go. They will decide where they're safe. They will decide when they want to move and not move. And the same goes for us, that we need safety to deliver aid to wherever those people go. Fundamental. Allow civilians to move to safer areas and to voluntarily return to their residences in the north if they so desire. The freedom of movement of civilians in war is a fundamental privilege and requirement of international humanitarian law. You will have seen our various statements of my colleagues in the Interagency Standing Committee about the idea of safe zones, opposing the idea of safe zones. ਤੁਰਕੀ ਦੇ ਰਾਸ਼ਟਰਪਤੀ ਨੇ ਆਪਣੀ ਸੱਤਾਧਾਰੀ ਪਾਰਟੀ ਨੂੰ ਹਾਲ ਹੀ ਦੇ ਵਿੱਚ ਦਿੱਤੇ ਭਾਸ਼ਣ ਦੇ ਵਿੱਚ ਇਜ਼ਰਾਈਲ ਨੂੰ ਅੱਤਵਾਦੀ ਰਾਜ ਕਰਾਰ ਦਿੱਤਾ। ਰਾਸ਼ਟਰਪਤੀ ਨੇ ਕਿਹਾ ਹੈ ਕਿ ਇਜ਼ਰਾਈਲ ਇੱਕ ਸ਼ਹਿਰ ਅਤੇ ਉਸ ਦੇ ਲੋਕਾਂ ਨੂੰ ਪੂਰੀ ਤਰ੍ਹਾਂ ਤਬਾਹ ਕਰਨ ਦਾ ਕੰਮ ਕਰ ਰਿਹਾ ਹੈ। ਮੈਂ ਸਪਸ਼ਟ ਤੌਰ ਉੱਤੇ ਕਹਿੰਦਾ ਹਾਂ ਕਿ ਇਜ਼ਰਾਈਲ ਇੱਕ ਅੱਤਵਾਦੀ ਰਾਜ ਹੈ। ਤੁਰਕੀ ਦੇ ਰਾਸ਼ਟਰਪਤੀ ਨੇ ਇਹ ਸੁਨਿਸ਼ਚਿਤ ਕਰਨ ਦੇ ਲਈ ਕਦਮ ਚੁੱਕਣ ਦੀ ਸਹੁੰ ਖਾਧੀ ਹੈ ਕਿ ਇਜ਼ਰਾਈਲ ਦੇ ਰਾਜਨੀਤਿਕ ਅਤੇ ਫੌਜੀ ਨੇਤਾਵਾਂ ਨੂੰ ਗਾਜ਼ਾ ਵਿੱਚ ਉਹਨਾਂ ਦੀਆਂ ਕਾਰਵਾਈਆਂ ਲਈ ਅੰਤਰਰਾਸ਼ਟਰੀ ਅਦਾਲਤਾਂ ਵਿੱਚ ਮੁਕੱਦਮੇ ਦਾ ਸਾਹਮਣਾ ਕਰਨਾ ਪਵੇਗਾ। ਰਿਪੋਰਟ ਦੇ ਅਨੁਸਾਰ ਤੁਰਕੀ ਦੇ ਰਾਸ਼ਟਰਪਤੀ ਨੇ ਕਿਹਾ ਹੈ ਕਿ ਅਸੀਂ ਇਹ ਯਕੀਨੀ ਬਣਾਉਣ ਲਈ ਕਦਮ ਚੁੱਕਾਂਗੇ ਕਿ ਗਾਜ਼ਾ ਦੇ ਦਬੇ ਕੁਚਲੇ ਲੋਕਾਂ ਦੀ ਬੇਰਹਿਮੀ ਨਾਲ ਹੱਤਿਆ ਕਰਨ ਵਾਲੇ ਇਜ਼ਰਾਈਲ ਦੇ ਰਾਜਨੀਤਿਕ ਅਤੇ ਫੌਜੀ ਨੇਤਾਵਾਂ ਨੂੰ ਅੰਤਰਰਾਸ਼ਟਰੀ ਅਦਾਲਤਾਂ ਵਿੱਚ ਮੁਕੱਦਮੇ ਦਾ ਸਾਹਮਣਾ ਕਰਨਾ ਪਵੇਗਾ। ਅਰਦੋਗਨ ਦੀ ਟਿੱਪਣੀ ਦਾ ਜਵਾਬ ਦਿੰਦੇ ਹੋਏ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਜਵਾਬੀ ਹਮਲਾ ਵੀ ਕੀਤਾ। ਉਸਨੇ ਐਰਦੋਗਨ ਉੱਤੇ ਹਮਾਸ ਦਾ ਸਮਰਥਨ ਕਰਨ ਦਾ ਦੋਸ਼ ਲਾਇਆ। ਨੇਤਨਯਾਹੂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਇਹ ਉਹ ਤਾਕਤਾਂ ਨੇ ਜੋ ਅੱਤਵਾਦੀਆਂ ਦਾ ਸਮਰਥਨ ਕਰਦੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਹੈ ਤੁਰਕੀ ਦੇ ਰਾਸ਼ਟਰਪਤੀ, ਜੋ ਇਜ਼ਰਾਈਲ ਨੂੰ ਇੱਕ ਅੱਤਵਾਦੀ ਰਾਜ ਕਹਿੰਦਾ ਹੈ ਪਰ ਹਮਾਸ ਦੇ ਅੱਤਵਾਦੀ ਰਾਜ ਦਾ ਸਮਰਥਨ ਕਰਦਾ ਹੈ। ਜਲਦੀ ਹੀ ਕੈਨੇਡਾ ਭਰ ਦੇ ਵਿੱਚ ਕਿੰਗ ਚਾਰਲਸ ਦੇ ਚਿਹਰੇ ਵਾਲੇ ਉਹ ਕੈਨੇਡੀਅਨ ਸਿੱਕੇ ਦੇਖਣ ਨੂੰ ਮਿਲਣਗੇ ਜਿਨ੍ਹਾਂ ਉੱਤੇ ਇੱਕ ਪਾਸੇ ਕਿੰਗ ਚਾਰਲਸ ਦਾ ਚਿਹਰਾ ਖੁਣਿਆ ਹੋਵੇਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੇ ਕੈਨੇਡੀਅਨ ਸਿੱਕਿਆਂ ਉੱਤੇ ਨਜ਼ਰ ਆਵੇਗਾ। ਜਾਣਕਾਰੀ ਦੇ ਅਨੁਸਾਰ 2023 ਦੀ ਤਰੀਕ ਵਾਲੇ ਕੁਝ ਸਿੱਕੇ ਜਿਨ੍ਹਾਂ ਉੱਤੇ ਕਿੰਗ ਚਾਰਲਸ ਦਾ ਚਿਹਰਾ ਉਕਰਿਆ ਹੋਵੇਗਾ ਦਸੰਬਰ ਦੇ ਸ਼ੁਰੂ ਵਿੱਚ ਸਰਕੂਲੇਟ ਹੋ ਜਾਣਗੇ। ਮਿੰਟ ਨੇ ਦੱਸਿਆ ਹੈ ਕਿ ਦੇਸ਼ ਭਰ ਤੋਂ ਆਰਟਿਸਟ ਨੂੰ ਬੁਲਾ ਕੇ ਇਹਨਾਂ ਸਿੱਕਿਆਂ ਦੇ ਡਿਜ਼ਾਈਨ ਤਿਆਰ ਕਰਵਾਏ ਗਏ ਨੇ। ਫਿਰ ਜੇਤੂ ਰਹੇ ਸਿੱਕੇ ਦੇ ਡਿਜ਼ਾਈਨ ਨੂੰ ਮਨਜ਼ੂਰੀ ਲਈ ਬਕਿੰਗਮ ਪੈਲੇਸ ਭੇਜਿਆ ਗਿਆ। ਇਸ ਸਿੱਕੇ ਉੱਤੇ ਮਹਾਰਾਣੀ ਐਲਿਜ਼ਾਬੈਥ ਦੇ ਚਿਹਰੇ ਦੇ ਸੱਜੇ ਪਾਸੇ ਨੂੰ ਉਭਾਰਨ ਤੋਂ ਉਲਟ ਕਿੰਗ ਚਾਰਲਸ ਦੇ ਚਿਹਰੇ ਦੇ ਖੱਬੇ ਪਾਸੇ ਨੂੰ ਉਕੇਰਿਆ ਜਾਵੇਗਾ। Such a fabulous Canadian portrait. I think that's what's most exciting about this. This is not the British portrait. This is the Canadian portrait of His Majesty done by a fabulous Canadian artist. So it's wonderful to be here for this historic moment. I think it's very humanizing. It's very natural. And just to see this portrait, it feels a little more relaxed but still distinguished. You know, he is His Majesty the King, but seeing this portrait, you know, we see him as a human, and I think it's a perfect encapsulation of his personality, and I just think it's a wonderful representation of His Majesty, but also of Canada. It's dignified but natural. Oh my God, it's amazing to have worked on it for the couple of months that I did, and just to see it there, it really starting to sink in how big this job is. Yeah, well, the other ones that I had done were kind of commemorative coins and gift sets kind of coins, silver. This one is on a different level on its own because this one will be on all coins going forward and all numismatic coins. So it's
on a different level, for sure. Well, as you pointed out, normally it can take between 1 year to 18 months to get a design on a coin. So for us, when we were asked to do the effigy that was on Coronation Day, so May 6th, we felt it was important to be able to get some of these coins out before the end of the year. But to do that, we really needed to work really hard in collaboration with all the people involved. So I'm really pleased how it all came together. We had to do some processes in parallel, and we were able to get the process to a point where we're here today on His Majesty's birthday. ਚੀਨ ਨੇ ਇੱਕ ਵਾਰ ਫਿਰ ਦਲਾਈ ਲਾਮਾ ਬਾਰੇ ਆਪਣੇ ਰੁੱਖੇ ਤੇਵਰ ਦਿਖਾਏ ਹਨ। ਚੀਨ ਦਾ ਕਹਿਣਾ ਹੈ ਕਿ ਜੇਕਰ ਤਿੱਬਤ ਦੇ ਅਧਿਆਤਮਕ ਨੇਤਾ ਦਲਾਈ ਲਾਮਾ ਦਾ ਕੋਈ ਉੱਤਰਾਧਿਕਾਰੀ ਹੈ ਤਾਂ ਉਹ ਦੇਸ਼ ਦੇ ਅੰਦਰ ਤੋਂ ਹੋਣਾ ਚਾਹੀਦਾ ਹੈ ਅਤੇ ਇਸ ਲਈ ਸਾਡੇ ਕੋਲੋਂ ਇਜਾਜ਼ਤ ਲੈਣੀ ਪਵੇਗੀ। ਦਲਾਈ ਲਾਮਾ ਇਸ ਸਮੇਂ 88 ਸਾਲ ਦੇ ਹਨ। ਚੀਨੀ ਸਰਕਾਰ ਨੇ ਆਪਣੇ ਵਾਈਟ ਪੇਪਰ ਦੇ ਵਿੱਚ ਕਿਹਾ ਹੈ ਕਿ ਦਲਾਈ ਲਾਮਾ ਅਤੇ ਪੰਚੇਨ ਰਿੰਪੋਂਚੋ ਸਮੇਤ ਤਿੱਬਤ ਵਿੱਚ ਰਹਿਣ ਵਾਲੇ ਸਾਰੇ ਬੁੱਧ ਧਰਮ ਦੇ ਨੇਤਾਵਾਂ ਨੂੰ ਦੇਸ਼ ਦੇ ਅੰਦਰ ਹੀ ਆਪਣਾ ਉੱਤਰਾਧਿਕਾਰੀ ਲੱਭਣਾ ਹੋਵੇਗਾ। ਚਾਰ ਧਾਮ ਆਲ ਵੈਦਰ ਪ੍ਰੋਜੈਕਟ ਦੀ ਸਿਲਕਿਆਰਾ ਸੁਰੰਗ ਦੇ ਵਿੱਚ ਪਿਛਲੇ 4 ਦਿਨਾਂ ਤੋਂ ਫਸੇ 40 ਮਜ਼ਦੂਰ ਜ਼ਿੰਦਗੀ ਅਤੇ ਮੌਤ ਨਾਲ ਜੂਝ ਰਹੇ ਨੇ। ਉਹਨਾਂ ਨੂੰ ਸੁਰੱਖਿਅਤ ਬਚਾਉਣ ਲਈ ਪ੍ਰਧਾਨ ਮੰਤਰੀ ਦਫ਼ਤਰ ਨੇ ਵੀ ਪਹਿਲ ਕੀਤੀ ਹੈ। ਪੀਐਮਓ ਦੇ ਨਿਰਦੇਸ਼ ਉੱਤੇ ਹਵਾਈ ਫੌਜ ਦੇ 3 ਹਰਕਿਊਲਿਸ ਜਹਾਜ਼ਾਂ ਰਾਹੀਂ ਹਾਈ ਪਾਵਰ ऑगर ड्रिलिंग मशीन नवी दिल्ली तो चिनियाली सौड़ हवाई पट्टी उत्ते पहुँचाई गई है। हवाई पट्टी तो 32 किलोमीटर दूर सिलक्यारा तक ट्रेलर विच पहुँचाउण दा काम तेज़ी नाल चल रहा है। NHIDCL दे डायरैक्टर अंशु मनीष खलको ने कहा है कि बुधवार रात तक हाई पावर मशीन स्थापित हो सकेगी। मशीन के चलन उत्ते लगभग 50 मीटर पाइपां दी एस्केप टनल तैयार हो सकेगी। इस मशीन राही प्रति घंटा 5 मीटर मलबे नूं हटाया जा सकेगा। उधर सिलक्यारा दे विच सुरंग दे बाहर मजदूरां दे परिवारां दे सबर दा बन भी टुटदा नज़र आ रहा है। किसी कारण से कुछ हिस्सा गिरा है और हमारे लोग उसके और दूसरी तरफ जो हिस्सा है तकरीबन 2 किलोमीटर का उसके बीच में है और इस 2 किलोमीटर के हिस्से में लाइट भी है, पानी भी है, हम खाना भी भेज रहे हैं और उनसे बात भी कर रहे हैं। हमारी प्राथमिकता है कि हमारे लोग सुरक्षित रहें। हमारी प्राथमिकता है कि हम उनको जल्दी से जल्दी निकालें और उसके लिए सब तरह के प्रयास किए जा रहे हैं। इसके अंदर हमारे माननीय प्रधानमंत्री जी से लेकर हमारे सड़क परिवहन मंत्री जी से लेकर हमारे मुख्यमंत्री जी से लेकर जितनी भी एजेंसीज हैं सबके सब इस कार्य के अंदर लगे हुए हैं और सबका हमको बहुत अच्छा सहयोग और समर्थन मिल रहा है। आपका भी उसमें शामिल है। ये रेस्क्यू का काम शुरू हुआ था और उसके लिए जो हमने मशीन एक जिसकी ज़रूरत थी, क्योंकि हमने देखा शुरू के अंदर जो रेस्क्यू शुरू हुई उसके अंदर हिस्सा कुछ गिरने लगा, इसलिए हमको लगा कि हमको उसको डिस्टर्ब नहीं करना चाहिए, नहीं तो और खतरा बढ़ सकता है। इसलिए एक मशीन लगाई गई जिसके अंदर कुछ रुकावट आई और एक नई मशीन अब काम कर रही है जिसकी पावर भी ज़्यादा है और जिसकी स्पीड भी ज़्यादा है पुरानी मशीन के मुकाबले। और हमारी कोशिश है कि ये कार्य 2-3 दिन में पूरा हो जाए, जल्दी भी हो सकता है लेकिन आउटर लिमिट हम रख रहे हैं क्योंकि अगर कोई तरह की रुकावट आ जाए तो उसको भी दूर किया जा सके और हम सब तरह के विकल्प इसके अंदर इस्तेमाल कर रहे हैं। ਭਾਰਤ ਅਤੇ ਨਿਊਜ਼ੀਲੈਂਡ ਦੇ ਵਿਚਾਲੇ ਵਨਡੇ ਵਿਸ਼ਵ ਕੱਪ ਦਾ ਪਹਿਲਾ ਸੈਮੀਫਾਈਨਲ ਮੈਚ ਮੁੰਬਈ ਦੇ ਵਾਨਖੇੜੇ ਸਟੇਡੀਅਮ ਦੇ ਵਿੱਚ ਖੇਡਿਆ ਗਿਆ। ਮੈਚ ਦੇ ਵਿੱਚ ਭਾਰਤ ਨੇ ਨਿਊਜ਼ੀਲੈਂਡ ਨੂੰ 70 ਦੌੜਾਂ ਦੇ ਨਾਲ ਹਰਾ ਦਿੱਤਾ ਹੈ ਅਤੇ ਇਸ ਦੇ ਨਾਲ ਹੀ ਭਾਰਤ ਫਾਈਨਲ ਦੇ ਵਿੱਚ ਪੁੱਜ ਗਿਆ ਹੈ। ਭਾਰਤ ਨੇ ਟੌਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਰੋਹਿਤ ਸ਼ਰਮਾ ਅਤੇ ਸ਼ੁਭਮਨ ਗਿੱਲ ਦੀ ਸ਼ਾਨਦਾਰ ਸ਼ੁਰੂਆਤ ਤੋਂ ਬਾਅਦ ਵਿਰਾਟ ਕੋਹਲੀ ਅਤੇ ਸੁਰੇਸ਼ ਅਈਅਰ ਨੇ ਸੈਂਕੜੇ ਵਾਲੀ ਪਾਰੀਆਂ ਦੀ ਬਦੌਲਤ 4 ਵਿਕਟਾਂ ਦੇ ਨੁਕਸਾਨ ਉੱਤੇ ਨਿਊਜ਼ੀਲੈਂਡ ਨੂੰ 398 ਦੌੜਾਂ ਦਾ ਚੁਣੌਤੀਪੂਰਨ ਟੀਚਾ ਦਿੱਤਾ। ਟੀਚੇ ਦਾ ਪਿੱਛਾ ਕਰਨ ਆਈ ਨਿਊਜ਼ੀਲੈਂਡ ਦੀ ਟੀਮ 48.5 ਓਵਰਾਂ ਦੇ ਵਿੱਚ ਸਾਰੀਆਂ ਵਿਕਟਾਂ ਗੁਆ ਕੇ 327 ਦੌੜਾਂ ਹੀ ਬਣਾ ਸਕੀ ਅਤੇ 70 ਦੌੜਾਂ ਦੇ ਨਾਲ ਮੈਚ ਹਾਰ ਗਈ।
ਜੇਕਰ ਗੱਲ ਕਰੀਏ ਵਿਰਾਟ ਕੋਹਲੀ ਦੀ ਤਾਂ ਉਹਨਾਂ ਦਾ ਬੱਲਾ ਰੁਕਣ ਦਾ ਨਾਮ ਨਹੀਂ ਸੀ ਲੈ ਰਿਹਾ। ਵਿਰੋਧੀ ਟੀਮ ਦੇ ਗੇਂਦਬਾਜ਼ਾਂ ਦੇ ਲਈ ਡਰਾਉਣਾ ਸੁਪਨਾ ਬਣੇ ਹੋਏ ਵਿਰਾਟ ਕੋਹਲੀ ਨੇ ਵਿਸ਼ਵ ਕੱਪ 2023 ਦੇ ਵਿੱਚ ਸ਼ਾਨਦਾਰ ਬੱਲੇਬਾਜ਼ੀ ਦਾ ਮੁਜ਼ਾਹਰਾ ਕਰਦੇ ਹੋਏ ਸ਼ਾਨਦਾਰ ਸੈਂਕੜਾ ਲਗਾ ਕੇ ਮਹਾਨ ਬੱਲੇਬਾਜ਼ ਅਤੇ ਕ੍ਰਿਕਟ ਦੇ ਭਗਵਾਨ ਵਜੋਂ ਜਾਣੇ ਜਾਂਦੇ ਸਚਿਨ ਤੇਂਦੁਲਕਰ ਦੇ 49 ਸੈਂਕੜਿਆਂ ਦਾ ਰਿਕਾਰਡ ਤੋੜ ਦਿੱਤਾ ਹੈ। ਇਹ ਕੋਹਲੀ ਦੇ ਵਨਡੇ ਕਰੀਅਰ ਦਾ 50ਵਾਂ ਸੈਂਕੜਾ ਹੈ, ਜਿਸ ਨਾਲ ਉਹ ਵਿਸ਼ਵ ਕ੍ਰਿਕਟ ਦੇ ਵਿੱਚ ਸਭ ਤੋਂ ਸਫਲ ਅਤੇ ਸਭ ਤੋਂ ਮਸ਼ਹੂਰ ਬੱਲੇਬਾਜ਼ ਬਣ ਗਏ ਹਨ। को बहुत बहुत मुबारक है जो उन्होंने 50th सेंचुरी मारी। ये एक इंडिया के लिए, पूरे इंडिया के लिए बहुत गर्व महसूस करने की बात है कि एक ऐसा प्लेयर इंडिया में पैदा हुआ जो आज पूरे इंडिया का वर्ल्ड में नाम रोशन कर रहा है। और माता रानी चाहेगी तो ये 100% इंडिया आज का मैच जीतेगी, कोई रोक नहीं सकता उसको आज, और ये फाइनल पहुंचेगी। और तेंदुलकर का इन्होंने रिकॉर्ड ब्रेक किया है, ये भी एक इंडिया के बंदे ने ही इंडिया के उसमें किया है, तो ये तेंदुलकर के लिए बड़ी उसकी बात है। और कोहली के लिए भी बड़ी उसकी बात। कश्मीर से तो यही मैसेज दिया जाएगा कि इंडिया के लिए पूरा कश्मीर सारा इंडिया ही है, अलग तो है ही नहीं है ये चीज़, तो इंडिया विन करेगी, 100% विन करेगी। कोहली को तो बहुत कंग्रेचुलेशंस। आई थिंक उसने ऐसा रिकॉर्ड सेट किया है जो आगे आने वाले सारे क्रिकेटर्स के लिए एक बहुत बड़ा माइलस्टोन है। आई थिंक उनके लिए एक बहुत बड़ा इंस्पिरेशन होगा कि ऐसा एक हमारे बीच का एक क्रिकेटर है जिसने इतना बड़ा रिकॉर्ड अचीव किया है। सो एंड सेकेंडली इंडिया को बहुत सारी होप्स है और बहुत सारे लोग उनको सपोर्ट कर रहे हैं। वो तो देखना ही पड़ेगा ना, बिकॉज इतनी होप्स हैं सबको इस वर्ल्ड कप से, टीम इंडिया से, दैट सबकी होप्स उनके साथ हैं। सो हमने तो निकाल के देखा ही, हम सब बैठ के देख रहे थे जब हम लंच भी कर रहे थे, तो बस यही है कि भाई इंडिया जीत जाए। हम कर रहे हैं अपनी टीम के लिए भी, अपने देश के लिए भी। ये सेमीफाइनल है, अभी जीतेंगे या फाइनल जीतेंगे, इसका डबल एंजॉय करेंगे। हमारा पूरा जोश है, अपनी टीम के लिए भी विश कर रहे हैं, अपने देश के लिए भी विश कर रहे हैं कि अच्छा खेलें, बॉलिंग बैटिंग सब अपनी अच्छी है। तो जैसे 2 आउट हो गए, इसी तरह 8 भी आउट हो जाए न्यूजीलैंड के लिए, और अब चाहते हैं ये वर्ल्ड कप हमारा ही हो। मैं इंडिया का बहुत बड़ा सपोर्टर हूँ और मैं चाहता हूँ कि हमारी टीम इंडिया आज का सेमीफाइनल भी जीते और वर्ल्ड कप भी जीते, तो फिर से हम 2011 की तरह खुशियां मनाएंगे और बम फोड़ेंगे जैसे हमने तब किया था। हाँ सर, ये सारे बच्चे यहाँ से डिफरेंट स्टेट से आए हुए हैं एंड ये लोग यहाँ पे स्पोर्ट्स, इनके डिफरेंट स्पोर्ट्स की कैटेगरीज में ये लोग अपना पार्टिसिपेट करना है हमारी स्टेट में। तो इन बच्चों के साथ आज मिलके हम टीम इंडिया को सपोर्ट कर रहे हैं थ्रू आवर सिंगिंग एंड और बेस्ट विशेस आर फॉर टीम इंडिया। ਸਾਨੂੰ ਪਤਾ ਇੰਡੀਆ ਨੇ ਜਿੱਤਣਾ ਹੈ, ਇਸੇ ਕਰਕੇ ਅਸੀਂ ਪਹਿਲੇ ਚੀਅਰ ਅਪ ਕਰ ਰਹੇ ਹਾਂ ਤੇ ਫਾਈਨਲੀ ਵੀ ਜਿੱਤਣਾ ਉਹਨਾਂ ਨੇ, ਅੱਜ ਵੀ ਜਿੱਤਣਾ ਆ। ਔਰ ਜਿੰਨੇ ਬੱਚੇ ਨੇ ਬੈਸਟ ਵਿਸ਼ੇਸ ਆ, ਮਤਲਬ ਇੱਕ ਬੱਚਿਆਂ ਦੀਆਂ ਨਹੀਂ, ਆਲ ਇੰਡੀਆ ਦੀਆਂ ਹੀ ਬੈਸਟ ਵਿਸ਼ੇਸ ਉਹਨਾਂ ਦੇ ਨਾਲ ਆ। ਇੰਡੀਆ ਜਿੱਤ ਰਿਹਾ ਬਸ, ਔਰ ਅੱਗੇ ਵੀ ਜਿੱਤਣਾ ਉਹਨੇ। ਤੇ ਤੁਹਾਡੀ ਲਾਸਟ ਨਿਊਜ਼ ਇਹ ਹੋਗੀ ਕਿ ਇੰਡੀਆ ਜਿੱਤ ਗਿਆ, ਬੰਬਾਂ ਦੇ ਧਮਾਕੇ ਹੀ ਸੁਣਨੇ ਬਸ। ਸਮੁੱਚੀ ਮਨੁੱਖਤਾ ਦੇ ਰਹਿਬਰ ਅਤੇ ਸਿੱਖ ਧਰਮ ਦੇ ਬਾਨੀ ਪਹਿਲੇ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਉੱਤੇ ਹਰ ਸਾਲ ਬਰੇਸ਼ੀਆ ਵਿਖੇ ਨਗਰ ਕੀਰਤਨ ਸਜਾਇਆ ਜਾਂਦਾ ਹੈ। ਇਸ ਸਾਲ ਵੀ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਸਿੱਖ ਸੈਂਟਰ ਦੀ ਪ੍ਰਬੰਧਕ ਕਮੇਟੀ ਦੁਆਰਾ ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ ਇਟਲੀ ਦੇ ਜ਼ਿਲ੍ਹਾ ਬਰੇਸ਼ੀਆ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਜਿਸ ਦੇ ਵਿੱਚ ਇਲਾਕੇ ਭਰ ਤੋਂ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਅਤੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੋ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਜਾਏ ਗਏ ਇਸ ਮਹਾਨ ਨਗਰ ਕੀਰਤਨ ਦੀ ਆਰੰਭਤਾ ਗੁਰਦੁਆਰਾ ਸਾਹਿਬ ਤੋਂ ਹੋਈ। ਸੰਗਤਾਂ ਦੁਆਰਾ ਫੁੱਲ ਵੀ ਵਰਸਾਏ ਗਏ। 5 ਪਿਆਰਿਆਂ 5 ਨਿਸ਼ਾਨਚੀ ਸਿੰਘਾਂ ਦੀ ਸਮੁੱਚੀ ਅਗਵਾਈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਵਿੱਚ ਸਜਾਏ ਗਏ ਇਸ ਮਹਾਨ ਨਗਰ ਕੀਰਤਨ ਦਾ ਆਰੰਭ ਸਿੱਖੀ ਸਿਧਾਂਤਾਂ ਅਨੁਸਾਰ ਬਹੁਤ ਹੀ ਸ਼ਾਨਾਮਤੀ ਢੰਗ ਨਾਲ ਹੋਇਆ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਗੱਤਕਾ ਅਕੈਡਮੀ ਦੇ ਗੱਤਕਾ ਸਿੰਘਾਂ ਦੇ ਵੱਲੋਂ ਗੱਤਕਾ ਕਲਾ ਦੇ ਅਲੌਕਿਕ ਦ੍ਰਿਸ਼ ਵਿਖਾਏ ਗਏ। ਸੇਵਾਦਾਰਾਂ ਵੱਲੋਂ ਆਈਆਂ ਸੰਗਤਾਂ ਲਈ ਵੱਖ-ਵੱਖ ਸਟਾਲਾਂ ਦੇ ਪ੍ਰਬੰਧ ਕਰਕੇ ਸੇਵਾਵਾਂ ਨਿਭਾਈਆਂ ਗਈਆਂ। ਭਾਰਤ ਦੇ ਉਦਯੋਗ ਮੰਤਰੀ ਪਿਊਸ਼ ਗੋਇਲ ਨੇ ਅਮਰੀਕਾ ਦੇ ਵਿੱਚ ਮਾਈਕਰੋਨ ਟੈਕਨੋਲੋਜੀ ਦੇ CEO ਅਤੇ ਪ੍ਰਧਾਨ ਸੰਜੇ ਮਹਿਰੋਤਰਾ ਦੇ ਨਾਲ ਮੁਲਾਕਾਤ ਕੀਤੀ ਅਤੇ ਭਾਰਤ ਵਿੱਚ ਵੱਧ ਰਹੇ ਸੈਮੀਕੰਡਕਟਰ ਸੈਕਟਰ ਵਿੱਚ ਵਪਾਰਕ ਮੌਕਿਆਂ ਬਾਰੇ ਚਰਚਾ ਕੀਤੀ। ਜ਼ਿਕਰਯੋਗ ਹੈ ਕਿ ਪਿਊਸ਼ ਗੋਇਲ ਇਸ ਸਮੇਂ ਇੰਡੋ ਪੈਸੀਫਿਕ ਇਕਨੋਮਿਕ ਫਰੇਮਵਰਕ ਦੀ ਮੰਤਰੀ ਪੱਧਰੀ ਮੀਟਿੰਗ ਵਿੱਚ ਸ਼ਾਮਲ ਹੋਣ ਲਈ ਸੈਨ ਫਰਾਂਸਿਸਕੋ ਵਿੱਚ ਹਨ। ਦੱਸ ਦਈਏ ਕਿ ਅਮਰੀਕਾ ਸਥਿਤ ਸੈਮੀਕੰਡਕਟਰ ਕੰਪਨੀ ਮਾਈਕਰੋਨ ਗੁਜਰਾਤ ਵਿੱਚ ਭਾਰਤ ਦੀ ਪਹਿਲੀ ਚਿਪ ਸਹੂਲਤ ਸਥਾਪਿਤ ਕਰ ਰਹੀ ਹੈ। ਸਰਕਾਰ ਨੇ ਦੇਸ਼ ਦੇ ਵਿੱਚ 2.7 ਅਰਬ ਅਮਰੀਕੀ ਡਾਲਰ ਦੀ ਸੈਮੀਕੰਡਕਟਰ ਟੈਸਟਿੰਗ ਅਤੇ ਪੈਕੇਜਿੰਗ ਸਹੂਲਤ ਸਥਾਪਿਤ ਕਰਨ ਲਈ ਮਾਈਕਰੋਨ ਦੇ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਸੀ। The confidence of a country which is willing to engage with the rest of the world
from a position of strength, full of enthusiasm for all that the future holds for them. And within this radiant spirit, the hope for a bright future for 1.4 billion people. The US-India partnership is truly a defining partnership, a partnership that has never seen better times over decades. Part of our vision, our collective vision. You are already our largest trading partner. You're already one of our largest source of investments into India. But I think there's so many unexplored areas where we can expand our work multidimensionally, whether it's space, whether it's exploring the oceans, our work together in quantum computing, science and technology, semiconductors, where we are seeing traction and in American companies investing in India. Our startups can engage much more between the Silicon Valley particularly and Bengaluru or Gurugram, for instance. We have a lot of work to catch up on sustainability. Trade and technology will of course. ਸੋ ਫਿਲਹਾਲ ਦੇ ਲਈ ਵਰਲਡ ਨਿਊਜ਼ ਦੇ ਵਿੱਚ ਇੰਨਾ ਹੀ ਤੇ ਹੁਣ ਮੈਨੂੰ ਇਜਾਜ਼ਤ ਦਿਓ। ਧੰਨਵਾਦ।